स्वागत तुहाडा सारयां दा खैर मकदम जी आयां नूं वेलकम तुहाडे अपने पसंदीदा प्रोग्राम खरियां खोटियां दे विच। इस वेले तुसीं देख रहे हो जी 55 TV ते मैं हां तुहाडा अपना चरणजीत जोगी। मैं प्रोफेसर प्रदीप कौर, सारयां नूं सत श्री अकाल। सत श्री अकाल प्रदीप जी, साडे वल्लों वी सत श्री अकाल। मैं तां कईआं दिनां दा देखण डिआ तुहानूं टोलण डिआ वी प्रदीप जी पता नहीं किधर गायब हो गए, दिवाली तों बाद तां तुसीं सानूं टक्करे ही नहीं। ना जाणा किथे, मैं तां उत्थे ही सी, ईद दा चंद ते तुसीं होए पए सी। ओ ना ना, मैं किथे, मैं तां इत्थे लभण डिआ तुहानूं पुछगिछ करां। वैसे इक गल आ, दिवाली तों बाद तुसीं इन्ने दिनां बाद टक्करे आ, पर मैनूं इन्नी गल दी खुशी आ, पहलां तुसीं सुख नाल इन्ने सी। इन्ने नहीं, इन्ने ही सी पहलां। बंदे ने भी खादा पीता आ। दिवाली वाले दिन मैं ता मेल नहीं हो सकया, मैं ता बधाइयां भी नहीं दे सकया डर दा कोरोना करके। का दियां बधाइयां दिवाली दियां, दिवाली ते मेरे वास्ते ते पंगा पै गया दिवाली दा। दिवाली दे विच ते मैं हफ्ता पहलां ते सफाइयां शुरू कर लियां, आ सफाइयां कर करके मेरे ते गोडे ही रह गए। ओ तुहाडा भला, किथे रह गए वैसे गोडे? बाहर घर दे सुटना पैंदा। वैसे एक गल है कि तुसीं अपने जिहड़े गोडे रहा ले आ, खड़ा ले आ, बेचारे कढ के बाहर रखण नूं कम हो गया, ते तुसीं जेकर सारे साल दी सफाई एक दिन ना करके थोड़ी थोड़ी लगातार करदे हो, दिवाली वाले दिन सुखे कि सफाइयां वाले त्योहार आ, की करिए? कहिंदे इह आ कि दिवाली तों पहलां जे पूरे घर नूं साफ ना कीता तां पहली लक्ष्मी माता ने घरे नहीं वड़ना। बई गल भी इह भी सच्ची, और नाले इक गल होर भी कहिंदे आ, कहिंदे दिवाली वाले दिन है जी, मैं तां टोलदा रहा तुहानूं भी ते नाले नीलकंठ नूं भी। नीलकंठ नहीं तां लंबी जी चुंज वाला, मैं कहा जी उहनूं टोलदा रहा, मैं सोचिया कि जे लोकां नूं देखणा उह चंगा हुंदा ते असीं क्यों ना देख लईए। लो मैं सारियां बिल्डिंगां दे उपर चढ़ चढ़ के नीलकंठ नूं लभिया, मैनूं तां लभिया, मैनूं लगदा कि इह साल मेरे लई शुभ नहीं रहिणा। ना कीने कहा सी वी बिल्डिंगां दे उत्ते चढ़ चढ़ के उहनूं देखो, ते होर भला नीलकंठ उत्ते मेरे भुंजे बैठा होणा सी। लै वैसे एक गल आ कि इस दिवाली दे उपर भी असी सारे काम कीते, और नाले खास करके दिवाली दी सफाइयां उदों तक कंप्लीट नहीं मनिया जांदियां जदों तक साडे घर दे बैड ऐस खूंजे चो औस खूंजे, अलमारी ऐस खूंजे जो कट के औस गूंजे, आ सूफे सूफे चक के दूसरे पासे, उधरों लिया के चीजां इधरले पासे, जानी हेठली उत्ते नहीं ना जांदी दिवाली तां आउंदी नहीं। ना ना ना, मैं इस गल ना बिल्कुल नहीं तेरे नाल सहमत। अच्छा, हाँ दिवाली दियां सफाइयां उदों तक नहीं पूरियां मनियां जांदियां जद तक तुहाडे घर चो एक मरीज हस्पताल नहीं पहुंच जांदा। क्या बात है जी, देख लो वैसे इन्ना हड भन्नवी दिवाली हुंदी है। हड भन्नवी दिवाली हुंदी है जी, दिवाली ते औरतां वास्ते कादी दिवाली? नहीं नहीं ना, तुहाडियां तां टौरां हुंदियां। कादियां टौरां? क्यों, ऐ रात नूं लिशक पुशक के दीवे जगाउणे? लै ਉਹ ਸਾਨੂੰ ਪੁੱਛੋ ਵੀ ਅਸੀਂ ਕਿੱਦਾਂ ਲਿਸ਼ਕ ਪੁਸ਼ਕ ਕੇ ਜਾਈਦਾ, ਸਿਰ ਤੋਂ ਲੈ ਕੇ ਪੈਰਾਂ ਤੱਕ ਸਾਡੇ ਜੋੜ ਸਾਰੇ ਦੁਖਦੇ ਹੁੰਦੇ ਆ, ਤੇ ਤਾਂ ਵੀ ਸਾਨੂੰ ਲਿਸ਼ਕ ਪੁਸ਼ਕ ਕੇ ਜਾਣਾ ਪੈਂਦਾ। ਲੈ ਕਿਆ ਬਾਤ, ਘਰ ਦੀ ਪਰੰਪਰਾ ਆ, ਨਾਲੇ ਫਿਰ ਰਾਤ ਨੂੰ ਪੂਜਾ ਕਰਨੀ। ਮੈਂ ਸੁਣਿਆ ਸਾਡੇ ਪਿੰਡ ਦੇ ਬੰਦੇ ਨੇ ਇੱਕ ਮੈਨੂੰ ਦੱਸਿਆ, ਕਹਿੰਦਾ ਦਿਵਾਲੀ ਵਾਲੇ ਦਿਨ ਜਿਹਨੂੰ ਵੀ ਹਨਾ ਜੂਆ ਨਾ ਖੇਡਣਾ ਮਿਲੇ ਉਹ ਬੰਦਾ ਗਧਾ ਵੜਦਾ। ਮੈਂ ਤਾਂ ਸੁਪਨੇ ਚ ਡਿੰਗਣ ਲੱਗ ਪਿਆ ਕਿਉਂਕਿ ਮੈਂ ਖੇਡਿਆ ਨੀ ਨਾ। चलो हाँ, सो इस करके मैं बहुत सारे लोग जो भी सानू टक्कर दे आ, जो भी सानू मिलते हमेशा पुठियां मतां दिंदे आ। ना इहदे विच कीड़ी पुठी मत हो गई, केड़ा अंधविश्वास हो गया? लै दस भला, तैनूं जुआ खेडना चंगा? ਸ਼ਰਾਬਾਂ ਸ਼ਰੂਬਾਂ ਬੰਦਿਆਂ ਨੂੰ ਅਗਲੀਆਂ ਮੂਹਰੇ ਖੜ ਜਾਂਦੀਆਂ, ਕਹਿੰਦੀ ਇਹਨਾਂ ਨੂੰ ਤਾਂ ਅੱਗ ਲਾ ਤਾ, ਦੋ ਦੋ ਚਾਰ ਚਾਰ ਬੋਤਲਾਂ ਦੇ ਤੀਆਂ, ਸਾਡੇ ਲਈ ਵੀ ਠੰਡੇ ਲਿਆਓ, ਸਾਡੇ ਲਈ ਵੀ ਸਮੋਸੇ ਲਿਆਓ। ਬੀਬੀਆਂ ਤਰੱਕੀ ਕਰ ਗਈਆਂ। ਬਿਲਕੁਲ ਸਹੀ ਗੱਲ ਆ, ਤੁਸੀਂ ਆਪਣੇ ਵਾਸਤੇ ਸ਼ਰਾਬ ਦੀਆਂ ਬੋਤਲਾਂ ਮੰਗ ਸਕਦੇ ਹੋ ਤੇ ਅਸੀਂ ਆਪਣੇ ਵਾਸਤੇ ਠੰਡਾ ਨੀ ਮੰਗ ਸਕਦੇ? ਲੈ ਦੱਸ ਭਲਾ, ਐਡੀ ਤੱਤੀ ਬੀਬੀ ਠੰਡਾ ਪੀ ਕੇ ਦੱਸ ਕੀ ਕਰੂਗੀ?
गोली चल पे ओदा गोली मार दिए दसो असि तो किसी पासे नहीं सूद आते जे तुहाडी सेवा करते हैं सेवा करवा किथे सेवा करते सवेर तो लैके शाम तक चक्किया चलाई रख दे सवेर की रोटी बना लो सवेर की रोटी बना के वेले हो दोपहर की रोटी बना लो दोपहर की रोटी बना के वेले हो रात की रोटी बना लो फिर सवेर तो दोपहर की रोटी च भी कुछ खाण चाहिए दोपहर तो रात की रोटी भी कुछ खाण चाहिए वाह जी वाह वैसे एक गल आम इन्ने तो सिर्फ आ करोना करोना के चक्कर पे आदा वैसे असं भी घुगू बना के लिए जाते रहे हाँ सानू पता कि काम करती हाँ घर चौबी घंटे देखो सवेरे रोटी पकाती बंदा काम से टुर गया आप तो सारा दिन टीवी देवो रे कदे कोई देख लिया नाटक कदे कोई देख लिया नाटक नाटक आते शामी करे नहीं तो नाटक जो देखते दे मतलब भी असि हम दो मिनट बैठ के टीवी भी ना देखिए वाह जी वाह ए साड़ी ताई ताया बेचारा थकिया हारिया काम तो आया हले उन्हें बेचारा अपना रोटी वाला डब्बा इदा टेबल ते रखे ही आ ताई चारे घुर चक के पै गई ज्यों लड़ाई शुरू की बिना किसी टॉपिक ते वह ताया कहता मैनू थोड़ा जा ठहर तो जा मूँह हाथ धो लैन दे कोई सह सू लै लैन दे कातों तू इन्हें तबे खून हो गई और मैं एड्डी दूरों काम ते हाँ सारा दिन मैं उत्थे बोर होंदा रहा काम ते कहती मैं भी तो कल बैठी बोर ही होंगी सी हूँ मैं अपनी जी की आ सफाई नहीं कर रही जीव तो जी खाज आती सी खाज तो चार खबर सुन लवा चार खबर सुन के चक्कर चार गल्ला सुननिया पै गई सारी सारी दिहाड़ी बाहर जो काम करते हो सवेर तक शाम तक खबर ही सुनते हो करते की हो नहीं खबर होर होंगे असि इंटरनेशनल खबर भी सुननिया होंगे खबर हो गई कोई फलानी परसिनी दया कोई बांती दया कोई नती दया कोई किसे दया कोई फलानी ढमकानी सारे की खबर सार रखनी पैंती है ये तो इदा कहें जिदा ट्रंप इन्होंने थले लाया होंगे देखो गल हैगी इदा भी ओदिया भी असं बहुत गल्ला कीतियां बहुत चुगलियां कीतियां वैसे जेकर वह होंगे ना सियाणा हुण इंडिया गया सी इंडिया गया सी ते उथे जाके साडे अपने प्रधानमंत्री दे कोल बैठा ठीक है कदे कहिंदा मैनूं आ दिखा दिओ कदे कहिंदा आ दिखा दिओ उन्हां ने देखण वाली चीज़ देखण नहीं दित्ती कंधा कर दित्तियां आले दुआले ठीक है जी ओहो उहनूं दिखाउंदे कोई ओह आप कहिंदा कि मैनूं ईवीएम मशीनां दिखाओ असीं तुहानूं हथियार दिंदे आ तुसीं सानूं ईवीएम मशीनां दिओ क्योंकि तुहाडियां ईवीएम मशीनां ही हथियारां वाला काम करदियां ते उहनें जित जाणा सी ओह देख के गया इथों सिख के गया तां ही ते कहिंदा कि वोटां दी गिणती जिहड़ी हैगी उह सही नहीं होई आई तो गल आने पवाइया बैलट पेपर से तो जेकर कि ईवीएम मशीन पवा लें मैं जी फिर देखो फटे चक देने से की फटे चकने से बिहार से चके नहीं असी देखो फटे असी चक लेने सारे लोग रौला पाते कि भाई मशीनों इदा करते उदा करते पर नहीं असी क्या भी असी तो इस मशीनों के नाल ही वोटा पवाया तुम जो मर्जी करते फिर सारे जिते मर्जी बहरे लोग भावे पेपर पूपर चक्की फिर असी नहीं मनते हर गल ते इन्हें कहना मैं फटे चकने मैनू यह नहीं समझ लगती इन्हें फटे चकने केड़े फटे तो बहुत सारे चकने आप खैर फटे आप लांबे रखिए हाल की घड़ी पहले आप गल करिए कि अपने घर जड़े ये माहौल बन गया बीबिया बीबिया नहीं टिकन दिंदियां ते बीबे बीबिया नहीं टिकन देंदे एक दूसरे को यह कहते रहते तू घर कर दी की वो जो बहरों आ जाता फिर कहते तू की करदा ये हालात जी पैदा हुए है ना इन्हों बारे कुछ सोचिए बेचारिए सामने पानी वाला गिलास लैके खड़ा होए हैं उस तो बाद बिठावे कितने सोफे दे आराम दे नाल पुछे सिर तो नहीं तकदा है बेचारे कुछ खाण पीण नूं कोई चाह दा कप जां कुछ नाल होर बिस्कुट क्रीम वाले लिया के रखे है बंदे दी तो अगले दिन सारी थकावट लै जू ते जो सारे 3600 अपनी समस्या दिखा देनिया मेरे गोडे दुखते मेरे मोढ़े दुखते मेरा सिर दुखता मैं इदा हो गई फलाना हो गई ढमकाना हो गई फलाने का फोन आ गया इन्ने मंगता सी आ जिहड़े बिलां दे लेखे जोखे आ ये थोड़ी देर अटक के भी कीते जा सकते आ नहीं तो जे मैं कहां कि जदों तुसी घरों तुसी ऑफिस चो काम करके घर वापस आने हो
ਤੁਸੀਂ ਵੀ ਤਾਂ ਆਉਂਦੇ ਸਾਰ ਆਪਣੀ ਵੋਟੀ ਨੂੰ ਪੁੱਛ ਸਕਦੇ ਹੋ ਕਿ ਹਾਂ ਭਾਈ ਤੇਰੀ ਦਿਹਾੜੀ ਕਿੱਦਾਂ ਨਿਕਲੀ ਆ, ਤੂੰ ਬੋਰ ਤਾਂ ਨਹੀਂ ਹੋ ਗਈ ਮੇਰੇ ਵਿੱਚੋਂ? ਹੈ ਬੋਰ ਹੋਣਾ, 24 ਘੰਟੇ ਚੈਨਲਾਂ ਦੇ ਉੱਪਰ ਬੈਠੀਆਂ ਰਹਿੰਦੀਆਂ, ਸਾਰੀ ਦਿਹਾੜੀ ਦਿਹਾੜੀ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਦੀਆਂ ਰਹਿੰਦੀਆਂ, ਕਦੇ ਮਾਂ ਨੂੰ ਫੋਨ ਲਾ ਲਿਆ, ਕਦੇ ਭਰਾ ਨੂੰ ਫੋਨ ਲਾ ਲਿਆ। ਤੁਸੀਂ ਦੁੱਖ ਸੁੱਖ ਫੋਲਣੇ ਹੀ ਨਹੀਂ ਤੇ ਫਿਰ ਅਸੀਂ ਤਾਂ ਕਿਸੇ ਨਾਲ ਦੁੱਖ ਸੁੱਖ ਸਾਂਝੇ ਕਰਨੇ ਹੀ ਆ। ਐਡਾ ਦੁੱਖ ਸੁੱਖ ਕਿਹੜਾ ਤੁਹਾਡੇ ਕੰਨ 'ਚ ਫੋੜਾ ਹੋ ਜਾਂਦਾ ਆ, ਹੈ ਵੀ ਬੰਦਾ ਆਪਣੇ ਕੰਮ 'ਤੇ ਗਿਆ ਤੇ ਤੁਸੀਂ ਆਉਂਦੇ ਨੂੰ ਫੋਨ 'ਤੇ ਸਾਰੀ ਦਿਹਾੜੀ ਬਤਾ ਦਿੱਤੀ, ਬਹੀਆਂ ਰੋਟੀਆਂ ਖਾ ਖਾ ਕੇ ਤਾਂ ਵਿਚਾਰੇ ਕੰਮਾਂ 'ਤੇ ਜਾਂਦੇ। ਵਾਹ ਵਾਹ, ਜਿਹੜੇ ਅਸੀਂ ਤਾਜ਼ੀਆਂ ਬਣਾ ਬਣਾ ਕੇ ਸਾਡੇ ਉਂਗਲੀਆਂ ਸੜ ਜਾਂਦੀਆਂ, ਉਹਦਾ ਕੋਈ ਨਾਂ ਹੀ ਨਹੀਂ। ਸਮਝ ਨਹੀਂ ਆਉਂਦੀ ਉਂਗਲੀਆਂ ਕਿਉਂ ਸੜਦੀਆਂ, ਰੋਟੀ ਸੜਦੀ ਬੰਦਿਆਂ ਦੀ ਕਿਸਮਤ ਸੜ ਗਈ ਵਿਚਾਰਿਆਂ ਦੀ, ਐਸੀ ਤੁਸੀਂ ਤਵੇ 'ਤੇ ਪਾਈ ਆ। ਜਨਾਨੀ ਘਰ 'ਚ ਨਾ ਹੋਵੇ ਨਾ ਤਾਂ ਬੰਦੇ ਦੀ ਜੂਨ ਨਹੀਂ ਸੁਧਰਦੀ। ਬੋਲੇ ਮੈਂ ਕਿਹਾ ਜਨਾਨੀ ਘਰ ਵਿੱਚ ਨਾ ਹੋਵੇ ਬੰਦੇ ਦੀ ਜੂਨ ਜੁਲਾਈ ਅਗਸਤ ਸਤੰਬਰ ਸਾਰਾ ਸਾਲ ਹੀ ਸੁਧਰ ਜਾਂਦਾ ਬਹੁਤ ਜ਼ਿਆਦਾ। ਵੈਸੇ ਗੱਲ ਇਹ ਹੈ ਕਿ ਜਦੋਂ ਬੰਦਾ ਘਰ ਦੇ ਵਿੱਚ ਆਵੇ ਹੋਣਾ ਤਾਂ ਉਹਦਾ ਆਦਰ ਭਾਈ ਚਾਹੀਦਾ। ਵੈਸੇ ਇੱਕ ਵਾਰ ਨਾ ਤੁਹਾਡੇ ਵਰਗੀ ਕਿਸੇ ਨਾ ਕੀ ਕਹਿੰਦੇ ਲੜਾਕੀ ਜੀ ਜਨਾਨੀ ਨੇ ਆਪਣੇ ਘਰ ਵਾਲੇ ਨੂੰ ਪੁੱਛ ਲਿਆ, ਕਹਿੰਦੀ ਦੇਖੋ ਜੀ ਮੈਂ ਤੁਹਾਨੂੰ ਜੇਕਰ ਚਾਰ ਕੁ ਦਿਨ ਨਾ ਦਿਸਾਂ, ਵੀ ਚਾਰ ਕੁ ਦਿਨ ਘਰ ਦੇ ਵਿੱਚ ਨਾ ਦਿਸਾਂ ਤੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਊਗਾ? ਉਹਨੇ ਤਾਂ ਹੋਰ ਤਰੀਕੇ ਨਾਲ ਸਵਾਲ ਪੁੱਛਿਆ ਸੀ। ਉਹ ਬੰਦੇ ਦੇ ਅੰਦਰੋਂ ਬੜੀ ਗੁਦਗੁਦੀ ਜੀ ਹੋਈ, ਬੜਾ ਖੁਸ਼ ਜਿਹਾ ਹੋਇਆ। ਜਵਾਬ ਉਹਨੇ ਵਿਚਾਰੇ ਨੇ ਸੱਚਾ ਦੇ ਦਿੱਤਾ, ਕਹਿੰਦਾ ਤੂੰ ਚਾਰ ਦਿਨ ਮੈਨੂੰ ਘਰ ਦੇ ਵਿੱਚ ਨਾ ਦਿਸੇ ਤਾਂ ਮੈਂ ਇੰਨਾ ਖੁਸ਼ ਹੋਊਂਗਾ, ਓਏ ਹੋਏ ਇੰਨਾ ਆਜ਼ਾਦ ਹੋਊਂਗਾ, ਮੈਂ ਤਾਂ ਉੱਡਿਆ ਫਿਰੂੰ ਉੱਡਿਆ। ਤੇ ਮੁੜ ਕੇ ਫਿਰ ਆਪ ਹੀ ਘਰ ਦੇ ਵਿੱਚ ਨਹੀਂ ਉਹ ਦਿਖਿਆ ਹੋਣਾ? ਓਏ ਹੋਏ, ਉਹ ਤਾਂ ਵਿਚਾਰਾ ਘਰ ਦੇ ਵਿੱਚ ਹੀ ਬੈਠਾ ਰਿਹਾ, ਪਰ ਸੋਮਵਾਰ ਮੰਗਲਵਾਰ ਬੁੱਧਵਾਰ ਵੀਰਵਾਰ ਉਹਦੀ ਘਰ ਵਾਲੀ ਉਹਨੂੰ ਸੱਚੀ ਨਹੀਂ ਦਿਸੀ। ਉਹ ਕਿੱਥੇ ਗਈ? ਉਹ ਉੱਥੇ ਹੀ ਸੀ, ਘਰੇ ਸੀ, ਅੱਖਾਂ ਦੀ ਸੋਝ ਉਤਰਦੀ ਤਾਂ ਹੀ ਦਿਸਦੀ। ਘਰ ਦੇ ਵਿੱਚ ਤਾਂ ਤੁਸੀਂ ਮਹਾਂਭਾਰਤ ਛੇੜ ਲੈਣੀ ਆ। ਬੰਦਾ ਵਿਚਾਰਾ ਕੀ ਕਰੇ, ਬੰਦਾ ਵਿਚਾਰਾ ਮਾਸੂਮ ਆ, ਉਹਨੂੰ ਕੱਖ ਨਹੀਂ ਪਤਾ, ਭੋਲਾ ਪੰਛੀ ਆ ਉਹਨੂੰ ਵਿਚਾਰੇ ਨੂੰ ਨਾ ਦੇਖੋ ਬਾਹਰੋਂ ਜਾਂਦਾ ਕਮਾ ਕਮੂ ਕੇ ਲਿਆਉਂਦਾ, ਜਿੰਨੇ ਡਾਲਰ ਚਾਰ ਛਿੱਲੜ ਹੁੰਦੇ ਆ ਲਿਆ ਕੇ ਘਰ ਵਾਲੀ ਦੇ ਹੱਥਾਂ ਤੇ ਕੀ ਹਾਲ ਹੈ, ਭਾਗਵਾਨ ਨੇ ਜਿੱਦਾਂ ਮਰਜ਼ੀ ਉਡਾ ਦੇ। ਉਹ ਬਰਕਤ ਪੈਂਦੀ ਆ ਸਾਡੇ ਹੱਥਾਂ ਦੇ ਵਿੱਚ, ਤਨਖਾਹ ਫੜਾਉਂਦੇ ਹੋ ਤੇ ਨਾ ਹੱਥਾਂ ਨਾਲ ਬਰਕਤ ਪੈਂਦੀ ਆ। ਬਰਕਤ ਕੀ ਪੈਂਦੀ ਆ, ਏਡੇ ਏਡੇ ਮੂੰਹ ਲਿਪ ਲੈਂਦੀ ਆ ਜਿੱਦਾਂ ਔਤ ਦੀ ਸਮਾਧ ਲਿਪੀ ਹੁੰਦੀ ਆ। ਹਾਂ ਤੇ ਲੋਕੀ ਜਿਹੜੇ ਵਿਚਾਰੇ ਆ ਇੰਨਾ, ਤੁਹਾਨੂੰ ਪਤਾ ਇੱਕ ਫੈਕਟ ਹੈ ਉਹ ਦੁਨੀਆ ਦਾ ਕਿ ਔਰਤਾਂ ਜਿੰਨੀ ਵੀ ਕਮਾਈ ਕਰਦੀਆਂ ਉਹਦਾ ਆਪਣਾ 80% ਹਿੱਸਾ ਮੇਕਅਪ ਤੇ ਖਰਚ ਕਰ ਦਿੰਦੀਆਂ। ਤੇ ਇੱਕ ਫੈਕਟ ਹੋਰ ਵੀ ਦੱਸ ਦਵਾਂ, ਅਸਲੀ ਆ ਸਚਾਈ ਕਿ ਇਹ ਮੇਕਅਪ ਮੂਕਅਪ ਜਿਹੜਾ ਆਪਾਂ ਕਰਦੇ ਹਾਂ ਇਹ ਮੇਕਅਪ ਨੂੰ ਕੋਈ ਪਸੰਦ ਨਹੀਂ ਕਰਦਾ। ਜਿਹੜੀਆਂ ਕੁੜੀਆਂ ਸੋਹਣੀ ਸੋਹਣੀ ਚੰਗੀ ਚੰਗੀ ਖੁਰਾਕ ਖਾਂਦੀਆਂ ਹੱਸਦੀਆਂ ਰਹਿੰਦੀਆਂ ਤੁਹਾਡੇ ਵਾਂਗ, ਹੱਸੋ ਮਾੜਾ ਜਾ, ਹਾਂਜੀ ਏਦਾਂ ਉਹ ਹੀ ਚੰਗੀਆਂ ਲੱਗਦੀਆਂ। ਸੋ ਬਹੁਤਾ ਮੇਕਅਪ ਤੇ ਖਰਚ ਨਹੀਂ ਕਰਨਾ ਚਾਹੀਦਾ, ਘਰ ਵਾਲਿਆਂ ਨੂੰ ਵਿਚਾਰਿਆਂ ਨੂੰ ਬਹੁਤੀ ਸਿਰਦਰਦੀ ਨਾ ਦਿਓ, ਉਹਨਾਂ ਨੂੰ ਵਿਚਾਰਿਆਂ ਨੂੰ ਹਾਰਟ ਅਟੈਕ ਬੀਪੀ ਸ਼ੂਗਰ ਉਹਨਾਂ ਦੀ ਵਧਾਓ ਘਟਾਓ ਨਾ, ਵਿਚਾਰਿਆਂ ਨੂੰ ਚੰਗੇ ਭਲੇ ਚੱਲਣ ਦਿਓ। ਚੰਗੇ ਭਲੇ ਤਾਂ ਚੱਲਣ ਦਈਏ ਨਾ ਜੇ ਤੁਸੀਂ ਔਰਤ ਨੂੰ ਔਰਤ ਸਮਝੋ, ਤੁਸੀਂ ਤਾਂ ਸਮਝਦੇ ਹੋ ਔਰਤ ਨੂੰ ਕੰਮ ਕਰਨ ਵਾਲੀ? ਨਾ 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 ਨਾ, ਬਿਲਕੁਲ ਗਲਤ ਗੱਲ ਹੈ, ਉਹ ਕੰਮ ਕਰਨ ਵਾਲੀ ਨਹੀਂ ਸਮਝਦੇ, ਉਹਨੂੰ ਤੇ ਅਸੀਂ ਕੀ ਕਹਿੰਦੇ ਆ ਮਾਫ ਕਰਨ ਵਿਹਲੀ ਸਮਝਦੇ ਹਾਂ। ਨਾ ਕਿਉਂ ਵਿਹਲੇ ਕੇ ਸਮਝਦੇ ਤੁਸੀਂ? ਅਸੀਂ ਮਾਰ ਮਾਰ ਕੇ ਘਰ ਕੰਮ ਕਰੀਦਾ। ਮਾਰ ਮਾਰ ਕੇ ਕਿਉਂ, ਤੁਸੀਂ ਤਾਂ ਮਾਰ ਮਾਰ ਕੇ ਕਰਦੀਆਂ। ਬੰਦਾ ਤਾਂ ਵਿਚਾਰਾ ਜਿਉਂਦਾ ਜਾਗਦਾ ਨਾ, ਉਹ ਤਾਂ ਇੱਦਾਂ ਦਾ ਬਣਿਆ ਹੁੰਦਾ ਵੀ ਘਰ ਦੇ ਵਿੱਚ ਕੁਛ ਨਹੀਂ ਬੋਲਦਾ। ਦੇਖੋ ਤੁਹਾਡੇ ਹੱਥਾਂ ਦੇ ਵਿੱਚੋਂ ਬੰਦਾ ਰਿਮੋਟ ਖੋ ਸਕਦਾ ਟੀਵੀ ਦਾ? ਕਦੇ ਵੀ ਨਹੀਂ ਖੋ ਸਕਦਾ। ਉਹ ਤਾਂ ਵਿਚਾਰਾ ਐਸਾ ਫਸ ਜਾਂਦਾ ਕਿ ਆਪਣੇ ਉਹ ਪਸੰਦ ਦਾ ਕੋਈ ਨਾਟਕ ਨਹੀਂ ਦੇਖ ਸਕਦਾ, ਕੋਈ ਗੀਤ ਨਹੀਂ ਸੁਣ ਸਕਦਾ, ਕੋਈ ਖਬਰਾਂ ਨਹੀਂ ਸੁਣ ਸਕਦਾ। 24 ਘੰਟੇ ਤੁਹਾਡੇ ਹੱਥ ਦੇ ਵਿੱਚ ਰਿਮੋਟ ਹੁੰਦਾ, ਨਾਟਕ 36 ਪ੍ਰਕਾਰ ਦੇ ਚੱਲਦੇ ਰਹਿੰਦੇ ਆ, ਤੁਹਾਡੀਆਂ ਸੱਸਾਂ ਨਹੁੰਆਂ ਦੀਆਂ ਲੜਾਈਆਂ ਉੱਥੇ ਵੀ ਨਹੀਂ ਮੁੱਕਦੀਆਂ, ਘਰਾਂ ਵਿੱਚ ਵੀ ਨਹੀਂ ਮੁੱਕਦੀਆਂ। ਸੱਚੋ ਸੱਚ ਦੱਸਿਓ ਵੀ ਇਹ ਜਿੰਨੀਆਂ ਘਰਾਂ ਦੇ ਵਿੱਚ ਲੜਾਈਆਂ ਪਈਆਂ ਇਹ ਸਾਰੀਆਂ ਨੂੰਹ ਸੱਸ ਦੀਆਂ, ਨਨਾਣ ਭਰਜਾਈ ਦੀਆਂ ਜਾਂ ਹੋਰ ਰਿਸ਼ਤੇਦਾਰੀ ਦੀਆਂ, ਇਹ ਨਾਟਕਾਂ ਤੋਂ ਸਿੱਖ ਕੇ ਘਰਾਂ ਦੇ ਵਿੱਚ ਪਾਈਆਂ ਤੁਸੀਂ? ਨਾਟਕਾਂ ਤੋਂ ਸਿੱਖ ਕੇ ਘਰਾਂ 'ਚ ਨਹੀਂ ਪਾਈਆਂ, ਇਹਨਾਂ ਨੇ ਸਾਡੇ ਕੋਲੋਂ ਸਿੱਖ ਕੇ ਨਾਟਕ ਬਣਾਏ ਆ। ਗੱਲ ਤਾਂ ਇਹ ਵੀ ਸੱਚੀ ਹੋ ਸਕਦੀ ਆ। ਸੋ ਆਪਣੇ ਘਰਾਂ ਦੇ ਵਿੱਚ ਬਹੁਤੇ ਨਾਟਕ ਨਹੀਂ ਹੋਣੇ ਚਾਹੀਦੇ, ਕਿਉਂਕਿ ਜੇਕਰ ਘਰਾਂ ਦੇ ਵਿੱਚ ਇਸ ਤਰ੍ਹਾਂ ਦੇ ਨਾਟਕ ਚੱਲਦੇ ਰਹੇ ਤਾਂ ਮੈਂ ਕਹਾਂ ਜੀ ਆਪਣੇ ਘਰਾਂ ਦੇ ਵਿੱਚ ਘਰ ਨਹੀਂ ਕੋਈ ਹੋਰ ਹੀ ਕੁਛ ਬਣ ਜਾਣਾ। ਮੈਨੂੰ ਤਾਂ ਲੱਗਦਾ ਕਿ ਆਹ ਜਿਹੜੇ ਨਾਟਕ ਲਿਖਣ ਵਾਲੇ ਆ ਨਾ ਇਹ ਆਪਦੇ ਘਰ ਤੋਂ ਸਤੇ ਹੋਏ ਆ, ਇਸੇ ਕਰਕੇ ਨਾ ਏਡੇ ਲੰਬੇ ਲੰਬੇ ਇੱਕ ਤਾਂ ਸੀਰੀਅਲ ਬਣਾਉਂਦੇ ਆ ਤੇ ਉੱਤੋਂ ਨੂੰਹ ਸੱਸ ਦੀ ਲੜਾਈ ਦਿਖਾ ਦਿੰਦੇ। ਵੀ ਜੇ ਤੁਸੀਂ ਦਿਖਾਉਣੇ ਹੀ ਆ ਸੀਰੀਅਲ ਤੇ ਘੱਟੋ ਘੱਟ ਰਿਸ਼ਤਾ ਦੀ ਅਹਿਮੀਅਤ ਦਿਖਾਓ, ਜਿਹਦੇ ਨਾਲ ਘੱਟੋ ਘੱਟ ਘਰ ਸੰਸਾਰ ਵਸੇ ਤਾਂ ਸਹੀ। ਇਹ ਤਾਂ ਘਰ ਉਜਾੜਨ ਤੇ ਲੱਗੇ ਆ। ਬਿਲਕੁਲ ਜੀ, ਘਰ ਉਜਾੜਨ ਤੇ ਲੱਗੇ ਆ, ਘਰ ਤੋੜਨ ਤੇ ਲੱਗੇ ਆ, ਕਿ ਉਹ ਤਾਂ ਇਹ ਚਾਹੁੰਦੇ ਆ। ਦੇਖੋ ਇੱਕ ਗੱਲ ਹੋਰ ਵੀ ਮੈਂ ਦੇਖਦਾ ਕਿ ਨਾ ਨਾਟਕਾਂ ਦੇ ਵਿੱਚ ਜਿੱਦਾਂ ਐਨ ਸੱਜੀਆਂ ਧੱਜੀਆਂ ਰਹਿੰਦੀਆਂ 24 ਘੰਟੇ, ਐਡੇ ਐਡੇ ਗਹਿਣੇ ਪਾਏ ਹੁੰਦੇ, ਸਮਝ ਨਹੀਂ ਆਉਂਦੀ ਵੀ ਐਡੇ ਐਡੇ ਗਹਿਣੇ ਪਾ ਕੇ ਇਹਨਾਂ ਨੇ ਆਟਾ ਕਿੱਦਾਂ ਗੁੰਨਣਾ, ਇਹਨਾਂ ਨੇ ਮਿਰਚਾਂ ਮੁਰਚਾਂ ਕਿੱਦਾਂ, ਗੋਭੀ ਗੋਭੀ ਕਿੱਦਾਂ ਕੱਟਣੀ ਆ। ਤੇ ਜਿਹੜੀ 24 ਘੰਟੇ ਇੰਨੀਆਂ ਸੱਜੀਆਂ ਧੱਜੀਆਂ ਰਹਿੰਦੀਆਂ, ਮਹਾਰਾਣੀਆਂ ਬਣੀਆਂ ਰਹਿੰਦੀਆਂ, ਉਹ ਆਪਣੇ ਘਰ ਵਾਲਿਆਂ ਨੂੰ ਵਿਚਾਰਿਆਂ ਰੋਟੀ ਕਿੱਥੋਂ ਖਿਲਾਉਣਗੀਆਂ 24 ਘੰਟੇ? ਜਾਂ ਮੇਕਅਪ ਦੇ ਉਹ
ਸ਼ੀਸ਼ੇ ਦੇ ਮੂਹਰੇ ਤੇ ਜਾਂ ਫਿਰ ਉਹ ਲੜਾਈਆਂ ਝਗੜੇ ਸਾਜ਼ਿਸ਼ਾਂ ਰਚਦੀਆਂ ਰਹਿੰਦੀਆਂ ਵੀ ਸੱਸ ਨੂੰ ਕਿਵੇਂ ਭੁੰਜੇ ਲਾਉਣਾ, ਨਨਾਣ ਜਿਹੜੀ ਘਰ ਦੇ ਵਿੱਚ ਬੈਠੀ ਆ ਉਹਨੂੰ ਬਾਹਰ ਕਿਵੇਂ ਕੱਢਣਾ, ਆ ਦਿਓਰ ਦੇ ਨਾਲ ਸਿਆਪਾ ਕਿੱਦਾਂ ਪਾਉਣਾ, ਦਰਾਣੀ ਨੂੰ ਕਿੱਦਾਂ ਅੱਡ ਕਰਨਾ। ਇਹ ਜਿਹੜੇ ਸਿਆਪੇ ਨਾਟਕਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲ ਰਹੇ ਆ, ਬਈ ਭਰਾਈ ਇਹ ਤੁਸੀਂ ਛੱਡ ਦਿਓ ਮਿਹਰਬਾਨੀ, ਲੋਕਾਂ ਦੇ ਘਰਾਂ ਦੇ ਉੱਪਰ ਰਹਿਮ ਕਰੋ, ਮਿਹਰ ਕਰੋ, ਤਾਂ ਕਿ ਉਹਨਾਂ ਦੇ ਵੀ ਵਿਚਾਰਿਆਂ ਦੀ ਕੋਈ ਸੁੱਖ ਸ਼ਾਂਤੀ ਮਾੜੀ ਮੋਟੀ ਆ ਜਾਵੇ। ਵੈਸੇ ਇੱਕ ਗੱਲ ਹੋਰ ਦੱਸਾਂ ਤੁਹਾਨੂੰ ਮੈਂ, ਫੈਕਟ ਆ ਆਹ ਜਿਹੜੇ ਆਪਾਂ ਨੂੰ ਸੁੱਖ ਆਰਾਮ ਮਿਲੇ ਹੋਏ ਆ ਇਹ ਤਾਂ ਓਨੇ ਗਿਆ ਜਿੰਨੇ ਅਸੀਂ ਪੁੰਨ ਕੀਤੇ ਹੋਏ ਆ ਧਰਤੀ ਦੇ ਉੱਪਰ, ਵੀ ਕਿਸੇ ਗਰੀਬ ਦੇ ਕੰਮ ਆ ਗਏ, ਕਿਸੇ ਦੀ ਸੇਵਾ ਕਰ ਦਿੱਤੀ, ਚੰਗੇ ਕੰਮ ਕਰ ਦਿੱਤੇ, ਪੁੰਨ ਦੇ ਕੰਮ ਕਰ ਦਿੱਤੇ। ਪਰ ਇੱਕ ਗੱਲ ਇਹ ਵੀ ਆ, ਸ਼ਾਂਤੀ ਤੁਹਾਨੂੰ ਓਨੀ ਮਿਲਣੀ ਆ ਜਿੰਨੀ ਘਰ ਵਾਲੀ ਚਾਹੂਗੀ। ਆ ਤੁਹਾਡੇ ਪੁੰਨ ਤੋਂ ਮੈਨੂੰ ਚੇਤਾ ਆ ਗਿਆ ਕਿ ਕੁੜੀਆਂ ਲੱਭਣੀਆਂ ਨਹੀਂ ਹੈ ਮੁੰਡਿਆਂ ਨੂੰ। ਅੱਛਾ ਹਾਂ, ਕਿਉਂ? ਜੋ ਜਿੰਨੀ ਭਰੂਣ ਹੱਤਿਆ ਚੱਲਦੀ ਪਈ ਹੈ ਨਾ, ਕੱਲ ਨੂੰ ਵਿਆਹ ਲਈ ਵੀ ਤਰਸੋਗੇ। ਇਹ ਤਾਂ ਮੈਂ ਕਹਿੰਦੀ ਇਹ ਤਾਂ ਹੁਣ ਆਉਣ ਵਾਲੀ ਜਨਰੇਸ਼ਨ ਲਈ ਪੁੰਨ ਖੱਟਣ ਵਾਲੀ ਗੱਲ ਆ ਕਿ ਜਿਹਦਾ ਵਿਆਹ ਹੋ ਗਿਆ। ਬਈ ਗੱਲ ਇਹ ਤਾਂ ਸੱਚੀ ਗੱਲ ਆ, ਔਰ ਇਹਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਸੋਚਣਾ ਵਿਚਾਰਨਾ ਵੀ ਪੈਣਾ, ਔਰ ਨਾਲ ਹੀ ਨਾਲ ਇਹ ਵੀ ਗੱਲ ਆ ਕਿ ਇਹ ਇਕੱਲੀ ਸਾਡੇ ਆਪਣੇ ਜੇ ਕਹੀਏ ਵੀ ਆਪਾਂ ਜਾਂ ਪੰਜਾਬ ਦੀ ਸਮੱਸਿਆ ਜਾਂ ਇੰਡੀਆ ਦੀ ਸਮੱਸਿਆ, ਨਾ ਨਾ ਇਹ ਸਾਰੇ ਵਿਸ਼ਵ ਦੀ ਸਮੱਸਿਆ। ਸੋ ਇਸ ਕਰਕੇ ਇਸ ਸਮੱਸਿਆ ਤੋਂ ਬਚਣ ਦੇ ਵਾਸਤੇ ਭਾਈ ਇਹ ਗੱਲ ਜ਼ਰੂਰ ਮੰਨ ਲਿਓ ਕਿ ਚਾਹੇ ਹੋਵੇ ਧੀ ਅਤੇ ਚਾਹੇ ਹੋਵੇ ਪੁੱਤ, ਦੋਨਾਂ ਨੇ ਦੇਣਾ ਸੁੱਖ। ਸੋ ਇਸ ਕਰਕੇ ਕੋਈ ਐਵੇਂ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ ਕਰਨਾ ਚਾਹੀਦਾ, ਪਰ ਇੰਨੀ ਗੱਲ ਜ਼ਰੂਰ ਆ ਕਿ ਇਹ ਜਿਹੜੇ ਵਿਤਕਰੇ ਆ ਨਾ ਹੁਣ ਜਿਹੜੀਆਂ ਹੁਣ ਬੀਬੀਆਂ ਜਿਹੜੀਆਂ ਵਿਚਾਰੀਆਂ ਤੰਗ ਕਰਦੀਆਂ ਬੰਦਿਆਂ ਨੂੰ, ਮੈਂ ਤਾਂ ਅੱਜ ਬੰਦਿਆਂ ਦੇ ਹੱਕ ਦੇ ਵਿੱਚ ਬਹੁਤ ਵੱਡਾ ਨਾਰਾ ਮਾਰਨਾ, ਜਿੱਦਾਂ ਕਿਸਾਨਾਂ ਨੇ ਧਰਨਾ ਦਿੱਤਾ ਨਾ ਇੰਡੀਆ ਦੇ ਵਿੱਚ, ਮੈਂ ਤਾਂ ਉਦੋਂ ਧਰਨਾ ਦੇਣਾ ਤੇ ਮੈਂ ਦੇ ਦਿਓ ਧਰਨਾ ਸਾਹਮਣੇ, ਮੈਂ ਵੀ ਦਲੀ ਲਾ ਕੇ ਬੈਠੂ, ਬਰਾਬਰ ਧਰਨਾ ਦਊ। ਤੁਸੀਂ ਮਰਦਾਂ ਦੇ ਹੱਕ ਚ ਬੋਲੋ ਤੇ ਮੈਂ ਬੋਲੂ ਔਰਤਾਂ ਦੇ ਹੱਕ ਚ, ਬੜਾ ਤੁਸੀਂ ਤਾਂ ਬੀਬੀਆਂ ਦੇ ਹੱਕ ਦੇ ਵਿੱਚ ਹੋ ਗਏ, ਅਸੀਂ ਤੁਹਾਡੇ ਕਿਹੜੇ ਹੱਕ ਮਾਰ ਲਏ, ਕਿਹੜਾ ਤੁਹਾਡਾ, ਮੈਂ ਅਸੀਂ ਕੀ ਕਹਿੰਦੇ ਹੁੰਦੇ ਕਿ ਚੱਕ ਕੇ ਸਬਜ਼ੀ ਦੀ ਤੁਹਾਡੀ ਦੀ ਟੋਕਰੀ ਦੌੜ ਗਏ, ਅਸੀਂ ਆਜ਼ਾਦੀ ਹੋਈ ਹੋਈ ਆ ਸਾਡੀ ਪੂਰੀ ਪੂਰੀ ਇਹਨਾਂ ਨੇ। ਹਾਏ ਹਾਏ ਹਾਏ, ਕਰੋ ਯਾਰ ਇਧਰ ਨੂੰ ਬੂਬੀ, ਆਜ਼ਾਦੀ ਤੁਹਾਡੀ ਹੋਈ ਹੋਈ ਆ, ਕਿਹੜਾ ਕੰਮ ਤੁਸੀਂ ਜਿਹੜਾ ਨਹੀਂ ਕਰਦੀਆਂ, ਜਹਾਜ਼ ਤੁਸੀਂ ਚਲਾਉਣ ਲੱਗ ਪਈਆਂ, ਟ੍ਰੇਨਾਂ ਤੁਸੀਂ ਚਲਾਉਣ ਲੱਗ ਪਈਆਂ, ਉਹ ਟਰੈਕਟਰ ਮੋਟਰਸਾਈਕਲ ਕਾਰਾਂ ਸਕੂਟਰ ਕੰਪਿਊਟਰ ਫੇਸਬੁੱਕ ਟਵਿੱਟਰ ਯੂਟਿਊਬ ਵਟਸਐਪ ਟਿਕਟੋਕ, ਕਿਹੜੀ ਚੀਜ਼ ਨਹੀਂ ਤੁਸੀਂ ਚਲਾਉਣੀਆਂ, ਅਸੀਂ ਚਲਾ ਲਈਏ ਤਾਂ ਅਸੀਂ ਸ਼ੱਕੀ ਹੋ ਜਾਂਦੇ ਹਾਂ, ਸਾਡੇ ਫਟਕ ਦੇਣੀ ਤੁਸੀਂ ਹਰ ਰੋਜ਼ ਹਫ਼ਤੇ ਬਾਅਦ ਇਹ ਕਹਿੰਦੇ ਹਾਂ ਕਿ ਮੈਨੂੰ ਆਪਣਾ ਲੌਕ ਦੱਸ, ਮੈਂ ਲੌਕ ਚੈੱਕ ਕਰਨਾ, ਮੈਂ ਫੋਨ ਚੈੱਕ ਕਰਨਾ, ਆਜ਼ਾਦੀ ਤਾਂ ਸਾਡੀ ਮਰ ਗਈ ਆ। ਤੇ ਇਹੀ ਤਾਂ ਆਜ਼ਾਦੀ ਸਾਨੂੰ ਚਾਹੀਦੀ ਹੈ ਕਿ ਤੁਸੀਂ ਜਿਹੜੇ ਆਹ ਲੌਕ ਲੂਕ ਜੇ ਲਾ ਕੇ ਰੱਖਦੇ ਆ ਉਹ ਸਾਰੇ ਲੌਕ ਨੰਬਰ ਸਾਡੇ ਕੋਲ ਵੀ ਹੋਣੇ ਚਾਹੀਦੇ ਆ। ਲਓ ਦੱਸੋ ਜੀ, ਇੱਕ ਵਾਰੀ ਕੀ ਹੋਇਆ, ਸਾਡਾ ਚਾਚਾ ਵਿਚਾਰਾ ਸੁੱਤਾ ਪਿਆ, ਸੁੱਤਾ ਪਿਆ ਕੂਕ, ਚਾਚੀ ਉੱਠੀ ਉਹਦੇ ਸਿਰਹਾਣੇ ਦੇ ਥੱਲੇ ਚੋਰਾਂ ਨੂੰ ਕੱਢਿਆ ਫੋਨ, ਉਹਨੇ ਕਿਤੇ ਆਪਣਾ ਅੰਗੂਠਾ ਲਾਇਆ ਹੋਇਆ ਸੀਗਾ, ਲਓ ਜੀ ਕਦੇ ਉਹਦੇ ਹੱਥ ਦਾ ਸੱਜੇ ਦਾ ਅੰਗੂਠਾ, ਕਦੇ ਖੱਬੇ ਦਾ ਅੰਗੂਠਾ, ਕਦੇ ਪੈਰ ਦਾ ਅੰਗੂਠਾ, ਇੱਧਰ ਲਓ ਸਾਰੇ ਅੰਗੂਠੇ ਲਾ ਲੂ ਕੇ ਦੇਖ ਰਹੇ ਖੁੱਲ੍ਹੇ ਨੇ ਲੋਕ, ਉਹਨੂੰ ਉਹਦੀ ਅੱਖ ਖੁੱਲ੍ਹ ਗਈ ਇੰਨੀ ਦੇਰ ਨੂੰ। ਅਤੇ ਉਹ ਕਹਿੰਦਾ ਕਹਿੰਦਾ ਮੈਂ ਅੰਗੂਠਾ ਆਪਣਾ ਨਹੀਂ ਲਾਇਆ ਹੋਇਆ, ਅੰਗੂਠਾ ਤੇਰਾ ਲਾਇਆ ਹੋਇਆ, ਰਾਤ ਨੂੰ ਜਦੋਂ ਤੂੰ ਸੌਂਦੀ ਆ ਤੇਰੇ ਅੰਗੂਠੇ ਨਾਲ ਖੋਲਦਾ ਫੋਨ। ਇੱਦਾਂ ਦੇ ਤਾਂ ਹਾਲਾਤ ਬਣੇ ਹੋਏ ਨੇ। ਗੱਲ ਹੈ ਕਿ ਅਸੀਂ ਲੋਕ ਜਿਹੜੇ ਆ ਅੱਜ ਆਪਣੇ ਪਰਿਵਾਰਾਂ ਦੇ ਵਿੱਚ ਇੱਕ ਲੌਕ ਜਿਹੜਾ ਰਿਸ਼ਤਿਆਂ ਦਾ ਨਾ ਉਹ ਖੋਲ੍ਹ ਕੇ ਬੈਠ ਗਏ ਹਾਂ, ਉਹ ਅਸੀਂ ਤੋੜ ਦਿੱਤਾ ਆ, ਔਰ ਜਿਹੜੇ ਰਿਸ਼ਤਿਆਂ ਦੇ ਵਿੱਚ ਲੌਕ ਸਾਨੂੰ ਨਹੀਂ ਚਾਹੀਦੇ ਉਹਨਾਂ ਨੂੰ ਲੌਕ ਕਰ ਰਹੇ ਹਾਂ, ਜਿਨ੍ਹਾਂ ਦੇ ਵਿੱਚ ਲੌਕ ਚਾਹੀਦਾ ਉਹਨਾਂ ਨੂੰ ਅਸੀਂ ਅਨਲੌਕ ਕੀਤਾ ਹੋਇਆ। ਇਹ ਜਿਹੜੀਆਂ ਚੀਜ਼ਾਂ ਨੇ ਇਹ ਬਾਹਰ ਆ ਰਹੀਆਂ ਨੇ, ਸੋਸ਼ਲ ਮੀਡੀਆ ਦੇ ਅਸੀਂ ਗੁਲਾਮ ਹੋ ਗਏ ਹਾਂ, ਆਪਣੇ ਰਿਸ਼ਤਿਆਂ ਤੋਂ ਅਸੀਂ ਦੂਰ ਹੋ ਗਏ ਹਾਂ, ਇਹ ਜਿਹੜੀਆਂ ਚੀਜ਼ਾਂ ਮੈਨੂੰ ਕਿਤੇ ਨਾ ਕਿਤੇ ਖੜਕਦੀਆਂ ਰਹਿੰਦੀਆਂ। ਤੁਸੀਂ ਇੱਦਾਂ ਕਰੋ ਫਿਰ ਇੱਕ ਲਿਸਟ ਬਣਾਓ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਤੁਸੀਂ ਅਨਲੌਕ ਕਰਨਾ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਉੱਤੇ ਲੌਕਡਾਊਨ ਲਗਾਉਣਾ ਹੈ। ਲਓ ਜੀ ਗੱਲ ਇਹ ਵੀ ਹੈਗੀ ਹੈ, ਵੈਸੇ ਲੌਕਡਾਊਨ ਤਾਂ ਇੱਦਾਂ ਆ ਵੀ ਮੈਂ ਚਾਹੁੰਦਾ ਹਾਂ ਕਿ ਲੌਕਡਾਊਨ ਜਿਹੜਾ ਲੱਗੇ ਆਹ ਇੱਕ ਝੂਠ 'ਤੇ ਲੱਗ ਜਾਵੇ, ਆਹ ਫਰੇਬ 'ਤੇ ਲੱਗ ਜਾਵੇ, ਬੇਰੁਜ਼ਗਾਰੀ 'ਤੇ ਲੱਗ, ਬੇਰੁਜ਼ਗਾਰੀ ਤਾਂ ਇੰਡੀਆ ਦੇ ਵਿੱਚ ਕਹਿੰਦਾ ਇੰਨੀ ਵੱਧ ਗਈ ਆ ਨਾ, ਬੰਦਾ ਕੋਈ ਨੌਜਵਾਨ ਪੜ੍ਹਿਆ ਲਿਖਿਆ ਕੋਈ ਸੋਹਣੀ ਡਿਗਰੀ ਕੀਤੀ ਹੋਵੇ ਹੱਥ ਦੇ ਵਿੱਚ ਉਹਦੇ ਚੰਗਾ ਹੁਨਰ ਹੋਵੇ, ਉਹ ਵਿਚਾਰਾ ਕਿਤੇ ਸਿਵਿਆਂ ਦੇ ਵਿੱਚ ਦੀ ਵੀ ਲੰਘ ਜਾਵੇ ਨਾ, ਮੁਰਦੇ ਵੀ ਉੱਠ ਕੇ ਪੁੱਛਦਾ ਕਿੱਦਾਂ ਬਈ ਲੱਗੀ ਕਿਤੇ ਨੌਕਰੀ, ਆਹ ਤਾਂ ਹਾਲਾਤ ਬਣ ਗਏ ਸਾਡੇ। ਅਤੇ ਮੈਂ ਕਹਿੰਦਾ ਕਿ ਇਹਨਾਂ ਚੀਜ਼ਾਂ ਦੇ ਉੱਪਰ ਲੌਕਡਾਊਨ ਜਿਹੜਾ ਹੈ ਨਾ ਉਹ ਲੱਗਣਾ ਚਾਹੀਦਾ, ਬੇਰੁਜ਼ਗਾਰੀ ਖਤਮ ਹੋਣੀ ਚਾਹੀਦੀ ਹੈ, ਰਿਸ਼ਵਤਖੋਰੀ ਖਤਮ ਹੋਣੀ ਚਾਹੀਦੀ ਹੈ, ਸਾਰੀਆਂ ਚੀਜ਼ਾਂ, ਨੌਜਵਾਨਾਂ ਦਾ ਹੱਕ ਮਿਲੇ, ਇਹ ਨਾ ਵੀ ਉਹ ਜਹਾਜ਼ਾਂ ਦੀਆਂ ਪੂਛਾਂ ਫੜ ਫੜ ਕੇ ਕਦੇ ਅਮਰੀਕਾ ਨੂੰ ਢੁੱਕਣ, ਕਦੇ ਕਨੇਡਾ ਦੌੜਨ, ਕਦੇ ਕਿਤੇ ਜਾਣ, ਉਹ ਕੰਧਾਂ ਟੱਪਦੇ ਫਿਰਦੇ ਵਿਚਾਰੇ ਮੈਕਸੀਕੋ ਦੀਆਂ, ਉਹਨਾਂ ਦਾ ਬਚਾਅ ਤਾਂ ਹੋਵੇ, ਉਹ ਤਾਂ ਵਿਚਾਰੇ ਉੱਧਰ ਰਜਮੀ ਰੋਟੀ ਖਾਣ, ਅਤੇ ਰੋਟੀ ਕਹਿੰਦੀ ਸਰਕਾਰ ਕਹਿੰਦੀ ਅਸੀਂ ਖਾਣ ਨਹੀਂ ਦੇਣੀ, ਚਾਹ ਦਾ ਕੱਪ ਪੀਓ ਅਤੇ ਆਨੰਦ ਲਓ, ਬਸ ਉਹਦੇ ਵਿੱਚ ਹੀ ਸਭ ਕੁਛ ਆ। ਸਰਕਾਰਾਂ ਕਿੱਥੇ ਮਦਦ ਕਰਦੀਆਂ? ਨਾ ਜੀ ਨਾ, ਸਰਕਾਰਾਂ ਤਾਂ ਵਿਚਾਰੀਆਂ ਐਸੀਆਂ ਢਿੱਲੀਆਂ ਪਈਆਂ ਹੋਈਆਂ ਨਾ, ਸਰਕਾਰ ਕਹਿੰਦੀ ਕਿ ਅਸੀਂ ਤੁਹਾਡੇ ਕੋਲ ਸਾਰਾ ਕੁਛ ਖੋਹ ਲੈਣਾ,
ਅਸੀਂ ਖੋ ਕੇ ਦੇਵਾਂਗੇ ਆਪਣੇ ਵੱਡੇ ਵੱਡੇ ਘਰਾਣਿਆਂ ਨੂੰ, ਵੱਡੇ ਵੱਡੇ ਅਮੀਰਾਂ ਨੂੰ, ਸੋ ਤੁਸੀਂ ਭੁੱਖੇ ਮਰੋ। ਹੁਣ ਤੁਸੀਂ ਮੇਰੀ ਗੱਲ ਸੁਣੋ, ਧਿਆਨ ਨਾਲ ਸੁਣਨ ਵਾਲੀ ਗੱਲ, ਧਿਆਨ ਨਾਲ। ਇੱਥੋਂ ਜਿਹੜੇ ਗਏ ਕੈਨੇਡਾ ਹੈ, ਉਹਨਾਂ ਨੂੰ ਵਿਹਲੇ ਰਹੇ ਦੋ ਦੋ ਮਹੀਨੇ, ਕੰਮ ਨੀ ਕੋਈ ਵੀ ਮਿਲਿਆ। ਉੱਥੋਂ ਦੀ ਸਰਕਾਰ ਨੇ ਕਹਿੰਦੇ ਵੀ $2,000 ਉਹਨਾਂ ਨੂੰ ਦਿੱਤਾ ਹੈ, ਦਿੱਤਾ। ਤੇ ਇੱਥੇ ਸਾਡੇ ਇੱਥੇ ਪ੍ਰਧਾਨ ਮੰਤਰੀ ਰਾਹਤ ਕੋਸ਼ ਖੋਲਿਆ ਹੋਇਆ ਹੈ, ਹੋਰ ਬੜੇ ਸਾਰੇ ਰਾਹਤ ਕੋਸ਼ ਖੋਲੇ ਹੋਏ ਆ, ਅਖੇ ਕਹਿੰਦੇ ਜੀ ਉਹਦੇ ਵਿੱਚ ਪੈਸਾ ਪਵਾਈ ਜਾਓ। ਤਾਂ ਕੀ ਗੱਲ, ਸਾਡੀਆਂ ਸਰਕਾਰਾਂ ਨਹੀਂ ਇੱਧਰ ਬੈਠੇ ਬੇਰੁਜ਼ਗਾਰਾਂ ਨੂੰ ਪੈਸੇ ਦੇ ਸਕਦੀਆਂ ਸੀ? ਆਹੀ ਤਾਂ ਗੱਲ ਆ ਵੀ ਸਰਕਾਰਾਂ ਬਾਹ ਨਹੀਂ ਨਾ ਫੜਦੀਆਂ। ਉਹ ਕਹਿੰਦੇ ਕਿ ਕੋਈ ਫਿਲਮੀ ਐਕਟਰੀ ਆ ਜਾਵੇ, ਉਹਨਾਂ ਨੂੰ ਪੈਸੇ ਦੇ ਦੇਵੇ ਉਹ, ਤੇ ਉਹੀ ਵਿਚਾਰੇ ਜਿਹੜੇ ਮਜ਼ਦੂਰ ਵਗੈਰਾ ਹੈਗੇ ਉਹਨਾਂ ਨੂੰ ਉਹਨਾਂ ਦੇ ਦੇਸ਼ ਭੇਜ ਦੇਵੇ। ਪਰ ਆਪਣੇ ਜਿਹੜੇ ਸਰਕਾਰ ਦੇ ਜ਼ਿੰਮੇ ਲੱਗੇ ਹੋਏ ਕੰਮ ਆ ਉਹ ਤਾਂ ਸਰਕਾਰਾਂ ਬਿਲਕੁਲ ਨਹੀਂ ਕਰਦੀਆਂ। ਸਰਕਾਰਾਂ ਨੇ ਨਾ ਔਖੇ ਵੇਲੇ ਨਾ ਸੌਖੇ ਵੇਲੇ ਬਾਂਹ ਨਹੀਂ ਜੇ ਫੜਨੀ ਕਿਸੇ ਦੀ ਵੀ। ਪਰ ਸਾਨੂੰ ਵੀ ਸਾਡਾ ਵੀ ਖੋਪਰ ਆ, ਰੱਬ ਨੇ ਦਿੱਤਾ ਹੋਇਆ, ਉਹਦੇ ਵਿੱਚ ਵੀ ਕੁਛ ਚੱਲਦਾ ਯੰਤਰ ਆ। ਇੱਕ ਚੀਜ਼ ਹੋਰ ਆ, ਹਾਂ, ਉਹ ਇਹ ਆ ਕਿ ਜਦੋਂ ਤੁਸੀਂ ਵਿਦੇਸ਼ਾਂ ਜਾਂਦੇ ਹੋ, ਵਿਦੇਸ਼ਾਂ ਦੇ ਵਿੱਚ ਜਾ ਕੇ ਤਾਂ ਉੱਥੋਂ ਦੇ ਸਾਰੇ ਕਾਨੂੰਨ ਨੂੰ ਪਾਲਣ ਕਰਦੇ ਹੋ, ਠੀਕ ਹੈ? ਤੇ ਜਦੋਂ ਤੁਸੀਂ ਇੱਥੇ ਹੁੰਦੇ ਹੋ ਭਾਰਤ ਦੇ ਵਿੱਚ, ਉਦੋਂ ਉਹ ਵਾਲੇ ਕਾਨੂੰਨਾਂ ਦੀ ਤੁਸੀਂ ਪਾਲਣਾ ਕਿਉਂ ਨਹੀਂ ਕਰਦੇ? ਓਏ ਆਪਣੀ ਮਿੱਟੀ ਆ, ਵਤਨ ਦੀ ਮਿੱਟੀ ਆ, ਮਿੱਟੀ ਵਾਜਾਂ ਮਾਰਦੀ, ਅਸੀਂ ਜੋ ਮਰਜ਼ੀ ਕਰੀਏ। ਇੱਧਰ ਆਪਣਾ ਮੁਲਕ ਆ, ਉਹ ਬਗਾਨੇ ਮੁਲਕ ਦੇ ਵਿੱਚ ਜਾ ਕੇ ਉਹਨਾਂ ਦੇ ਰੂਲ ਫੋਲੋ ਕਰਨੇ ਪੈਂਦੇ ਆ। ਤੇ ਆਪਣੇ ਮੁਲਕ ਦੇ ਵਿੱਚ ਵੀ ਇਹਨਾਂ ਰੂਲਾਂ ਨੂੰ ਫੋਲੋ ਕਰੋ ਨਾ, ਕਿਉਂਕਿ ਜਦੋਂ ਤੁਸੀਂ ਇਸ ਰੂਲ ਨੂੰ ਫੋਲੋ ਕਰੋਗੇ ਤਾਂ ਹੀ ਤਾਂ ਆਪਣਾ ਭਾਰਤ ਵੀ ਉਦਾਂ ਦਾ ਬਣੂਗਾ। ਲੈ ਦੱਸ, ਬੜਾ ਸੋਹਣਾ ਇਹ ਵਿਚਾਰਾ ਕਿੱਥੇ ਗਿਆ? ਮੈਨੂੰ ਇੱਕ ਵਾਰੀ ਨਾ ਪੁੱਛ ਲਿਆ ਕਿਸੇ ਨੇ ਅਮਰੀਕਾ ਦੇ ਵਿੱਚ, ਕਹਿੰਦੇ ਵੀ ਸਾਡੇ ਤਾਂ ਇੱਧਰ ਦੇਖੋ ਗੱਡੀਆਂ ਬੜੀਆਂ ਆਰਾਮ ਦੇ ਨਾਲ ਚੱਲਦੀਆਂ, ਇੱਕ ਲਾਈਨ ਦੇ ਵਿੱਚ ਚੱਲਦੀਆਂ, ਦੂਸਰੀ ਲਾਈਨ ਦੇ ਵਿੱਚ ਜਾਣਾ ਹੋਵੇ ਇੰਡੀਕੇਟਰ ਦੇਣਾ ਪੈਂਦਾ। ਔਰ ਅਸੀਂ ਆਮ ਤੌਰ 'ਤੇ ਦੇਖਦੇ ਹਾਂ ਕਿ ਬਹੁਤ ਚੰਗੇ ਤਰੀਕੇ ਨਾਲ ਚੱਲਦੀਆਂ, ਅਤੇ ਤੁਹਾਡੇ ਗੱਡੀਆਂ ਕਿੱਦਾਂ ਚੱਲਦੀਆਂ? ਮੈਂ ਕਿਹਾ ਭਾਈ ਸਾਡੇ ਕੋਈ ਕਾਨੂੰਨ ਕਰਾ ਨਹੀਂ ਹੈਗਾ, ਕੋਈ ਲਾਈਨ ਲੋੜ ਨਹੀਂ ਹੈਗੀ, ਇਹਦਾ ਮੋਰਲਾ ਪਤਾ ਦੇਖੀਦਾ ਕਿੱਧਰ ਆ ਰਹੇ ਆ, ਉਹਦੇ ਹਿਸਾਬ ਦੇ ਨਾਲ ਆਪਣੀ ਗੱਡੀ ਘੁੰਮਾ ਲਈ ਦੀ ਆ। ਹਾਂ, ਅਤੇ ਉਹ ਬਿੱਲਾ ਨਹੀਂ, ਆਪਣਾ ਬਿੱਲਾ, ਹਾਂ, ਕੀ ਹੋਇਆ ਬਿੱਲੇ ਨੂੰ? ਹੈਗਾ ਹੈਗਾ, ਠੀਕ ਆ। ਇੱਕ ਦਿਨ ਅਸੀਂ ਸਾਰੇ ਇੱਕੋ ਗੱਡੀ 'ਚ ਬੈਠ ਕੇ ਜਾਂਦੇ ਪਏ, ਅੱਛਾ, ਤਾਂ ਟਰੱਕ ਇੱਥੇ ਤਾਂ ਬਿਲਕੁਲ ਨਾਲ ਉਹਨੇ ਬ੍ਰੇਕ ਮਾਰੀ, ਅੱਛਾ, ਤੇ ਮੋਹਰੇ ਬੈਠਾ ਸੀ ਉਹਦਾ ਮਾਮਾ। ਓਹੋ, ਉਹ ਕਹਿੰਦਾ ਵੀ ਪੁੱਤ ਤੂੰ ਮੋਹਰਲੀ ਗੱਡੀ ਦੇ ਟਾਇਰ ਤਾਂ ਦੇਖ ਲਾ, ਵੀ ਤੈਨੂੰ ਟਾਇਰ ਦਿਖਣੇ ਚਾਹੀਦੇ ਆ, ਤੇ ਤੂੰ ਇੰਨਾ ਕੁ ਵਿੱਥ ਰੱਖ ਕੇ ਤੇ ਫੇਰ ਤੂੰ ਬ੍ਰੇਕ ਮਾਰ। ਹੈਂ, ਤੇ ਉਹ ਥੋੜਾ ਕਿਤੇ ਨਸ਼ਾ ਪਤਾ ਕੀਤਾ ਹੋਇਆ ਸੀ ਬਿੱਲੇ ਨੇ। ਹਾਂ, ਕਹਿੰਦਾ ਅਖੇ ਟਾਇਰ ਟੂਰ ਕੋਈ ਨੀ, ਬ੍ਰੇਕ ਜਿਹੜੀ ਮੈਂ ਮਾਰਨੀ ਮਰ ਗਈ ਆ, ਮਾਰਤੀ ਆ, ਇਹ ਤਾਂ ਸ਼ੁਕਰ ਕਰੋ ਵੀ ਟਰੱਕ ਨੇ ਬ੍ਰੇਕ ਨੀ ਮਾਰੀ। ਹਾਂ, ਨਹੀਂ ਤਾਂ ਫਿਰ ਤੁਹਾਡੀਆਂ ਬ੍ਰੇਕਾਂ ਫੇਲ ਹੋ ਜਾਣੀਆਂ। ਹੋਰ ਕੀ, ਆਹ ਤੇ ਹਾਲ ਆ ਸਾਡੀ ਅੱਜ ਕੱਲ੍ਹ ਦੀ ਜਨਤਾ ਦੀ। ਗੱਲ ਇਹ ਹੈ ਕਿ ਸਾਡੀ ਜਿਹੜੀ ਨਾ ਡਰਾਈਵਰੀ ਆ ਇੰਡੀਆ ਦੀ, ਇਹ ਸੱਚੀ ਮੁੱਚੀ ਮੈਂ ਦੇਖਿਆ ਕਿ ਬਹੁਤ ਹੀ ਖਤਰਨਾਕ ਹੋ ਗਈ ਆ। ਔਰ ਹਰ ਆਏ ਦਿਨ ਕੋਈ ਨਾ ਕੋਈ ਐਸਾ ਹਾਦਸਾ ਵਾਪਰਦਾ ਕਿ ਜਿਹਦੇ ਵਿੱਚ ਬਹੁਤ ਵੱਡੇ ਵੱਡੇ ਨੁਕਸਾਨ ਹੁੰਦੇ ਆ। ਆਹ ਗੁਜਰਾਤ ਦੇ ਵਡੋਦਰਾ ਦੇ ਵਿੱਚ ਦੇਖਿਆ, 11 ਬੰਦੇ ਜਿਹੜੇ ਆ, ਠੀਕ ਹੈ ਜੀ, ਉਹ ਥਾਂ ਮੁੱਕ ਗਏ, ਠੀਕ ਹੈ। ਉਸ ਤੋਂ ਬਾਅਦ ਜੇਕਰ ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ, ਦੋ ਵਕੀਲ ਸੀਗੇ, ਉਹ ਗੱਡੀ ਦਾ ਐਕਸੀਡੈਂਟ ਹੋਇਆ, ਉਹ ਵਿਚਾਰੇ ਗੱਡੀ ਨੂੰ ਅੱਗ ਲੱਗ ਗਈ, ਉੱਥੇ ਸੜਕੇ ਮੁੱਕ ਗਏ। ਆ ਮੋਗੇ ਕੰਨੀ ਵੀ ਇੱਕ ਇੱਦਾਂ ਹੀ ਹੋਇਆ, ਐਕਸੀਡੈਂਟ ਹੋਇਆ, ਉਹਦੇ ਵਿੱਚ ਬੰਦੇ ਜਿਹੜੇ ਆ ਅੱਗ ਲੱਗ ਗਈ ਗੱਡੀ ਨੂੰ, ਟਰੱਕ ਡੱਪਰ ਦੇ ਨਾਲ ਟੈ ਹੋਇਆ, ਐਕਸੀਡੈਂਟ ਹੋਇਆ, ਉੱਥੇ ਵਿਚਾਰਿਆਂ ਨੂੰ ਅੱਗ ਲੱਗ ਗਈ, ਉਹ ਬੰਦੇ ਝੁਲਸ ਕੇ ਮਰ ਗਏ। ਗੱਲ ਇਹ ਕਿ ਸਾਡੀਆਂ ਜਿਹੜੀਆਂ ਡਰਾਈਵਰੀਆਂ ਆ, ਸਾਡੀਆਂ ਜਿਹੜੀਆਂ ਗੱਡੀਆਂ ਆ, ਉਹ ਪਤਾ ਨਹੀਂ ਕਿੱਦਾਂ ਇਹ ਦੌੜਾਉਂਦੇ ਆ, ਕਿੱਦਾਂ ਚਲਾਉਂਦੇ ਆ, ਕਿ ਸਮਝ ਨਹੀਂ ਆਉਂਦੀ ਕਿਉਂ ਜਾ ਕੇ ਦੂਸਰੀਆਂ ਗੱਡੀਆਂ ਦੇ ਵਿੱਚ ਵੱਜ। ਇੱਧਰ ਵੀ ਤਾਂ ਦੇਖੋ ਐਕਸੀਡੈਂਟ, ਇਹ ਨਹੀਂ ਕਹਿੰਦੇ ਕਿ ਆਪਾਂ ਹੋਣੇ ਹੀ ਨਹੀਂ ਹੈਗੇ, ਪਰ ਇੱਕ ਗੱਲ ਇਹ ਹੈ ਕਿ ਜਿੰਨਾ ਅਸੀਂ ਬਚਾਅ ਕਰਾਂਗੇ, ਪਰ ਇੱਥੇ ਬਚਾਅ ਕੋਈ ਨਹੀਂ ਕਰਦਾ। ਇੱਕ ਦੂਸਰੇ ਤੋਂ ਮੋਹਰੇ ਤੋਂ ਮੋਹਰੇ, ਸਾਈਕਲਾਂ ਵਾਲਾ ਕਹਿੰਦਾ ਮੈਂ ਕਾਰ ਨੂੰ ਕੱਟ ਜਾਵਾਂ, ਕਾਰ ਵਾਲਾ ਕਹਿੰਦਾ ਮੈਂ ਜਹਾਜ਼ ਨੂੰ ਕੱਟ ਜਾਵਾਂ, ਔਰ ਜਹਾਜ਼ ਵਾਲਾ ਤਾਂ ਕਹਿੰਦਾ ਫਿਰ ਆਪਾਂ ਤਾਂ ਉੱਪਰ ਹੈਗੇ ਹਾਂ ਭਾਈ, ਚੁਬਾਰੇ ਦੇ ਵਿੱਚ ਬੈਠੇ ਹਾਂ, ਤੁਸੀਂ ਜੋ ਮਰਜ਼ੀ ਕਰ ਲਓ। ਸਾਡੀ ਜਿਹੜੀ ਤੇਜ਼ੀ ਆ ਨਾ, ਇਹ ਤੇਜ਼ੀ ਸਾਨੂੰ ਮਾਰਦੀ ਆ। ਇਹਨਾਂ ਨੂੰ ਇਹ ਨਹੀਂ ਪਤਾ ਵੀ ਕਾਲੀ ਅੱਗੇ ਟੋਏ ਹੁੰਦੇ ਆ। ਜਲੰਧਰ ਤੋਂ ਸ਼ਾਹਕੋਟ ਗਏ ਆ? ਮੈਂ ਕਿਹਾ ਜੀ ਬਹੁਤ ਵਾਰੀ। ਅੱਜ ਦੇ ਦਿਨਾਂ 'ਚ ਗਏ ਆ? ਅੱਜ ਦੇ ਦਿਨਾਂ ਦੇ ਵਿੱਚ ਵੀ ਜਾ ਆਵਾਂਗੇ ਕਿਸੇ ਦਿਨ। ਨਕੋਦਰ ਸ਼ਹਿਰ ਸਾਰਾ ਪੱਟਿਆ ਪਿਆ। ਅੱਛਾ, ਮਿੱਟੀ ਪੱਟਦੀ ਕਿਸੇ ਨੇ? ਹਾਂ, ਉੱਧਰ ਸਾਰੇ ਦੇਸ਼ ਦੀ ਪੱਟੀ ਪਈ ਆ, ਖੈਰ ਉੱਥੇ ਦੀ ਕੀ ਗੱਲ ਬਣੀ? ਸੀਵਰੇਜ ਪੈਂਦੀ ਹੈ। ਅੱਛਾ, ਮੈਨੂੰ ਇਹ ਨਹੀਂ ਸਮਝ ਲੱਗਦੀ ਸਰਕਾਰਾਂ ਕੰਮ ਕੀ ਕਰਦੀਆਂ ਨੇ। ਲੈ ਦੱਸ, ਸੀਵਰੇਜ ਤਾਂ ਪਾਉਂਦੇ ਆ? ਕਲੋਨੀਆਂ ਪਹਿਲਾਂ ਬਣ ਜਾਂਦੀਆਂ ਨੇ, ਸੀਵਰੇਜਾਂ ਬਾਅਦ 'ਚ ਪੈਂਦੀਆਂ ਨੇ, ਘਰ ਪਹਿਲਾਂ ਖੜੇ ਹੋ ਜਾਂਦੇ ਨੇ, ਮਕਾਨ ਏਡੇ ਏਡੇ, ਸੀਵਰੇਜ ਬਾਅਦ 'ਚ ਪੈਂਦੀ ਹੈ। ਉਹ ਪੱਟੇ ਪਏ ਸਾਰੇ, ਤੁਹਾਡੇ ਐਕਸੀਡੈਂਟ ਤੋਂ ਮੈਨੂੰ ਗੱਲ ਯਾਦ ਆ ਗਈ, ਉਹ ਟੋਏ ਪੱਟੇ ਪਏ ਆ ਏਡੇ ਏਡੇ। ਇੱਕ ਦਿਨ ਬਜ਼ੁਰਗ ਬੰਦਾ ਉਹ ਬਾਈਕ ਸਮੇਤ ਉਹ ਟੋਏ ਦੇ ਵਿੱਚ ਡਿੱਗ ਗਿਆ। ਹੋਰ ਕੀ, ਸਾਡੇ ਸਾਹਮਣੇ ਦੇਖੀਆਂ ਦੀਆਂ ਗੱਲਾਂ। ਇਹ ਤਾਂ ਜੇ ਉੱਥੇ ਦੋ ਚਾਰ ਜਾਣੇ ਨਾ ਹੋਣ ਤੇ ਉਹ ਤਾਂ ਵਿਚਾਰਾ ਟੋਏ ਦੇ ਵਿੱਚ ਹੀ ਪਿਆ ਰਹਿੰਦਾ। ਤੇ ਬੜੇ ਦਿਨ ਦੇ ਜਲੇਬੀਆਂ ਪੈ ਗਈਆਂ ਸੀ, ਪੈ ਗਈਆਂ ਸੀ। ਹਾਂ, ਤੇ ਗੱਲ ਕਰਦੇ ਆ ਇਹ ਕਿ ਸੱਚੀ ਮੁੱਚੀ ਕੋਈ ਵੀ ਕੰਮ ਪਲੈਨਿੰਗ ਹੈ ਨਹੀਂ,
ਕੋਈ ਵੀ ਕੰਮ ਸ਼ੁਰੂ ਕਰਦੀ ਹੈ ਸਰਕਾਰ ਟਾਈਮ ਤੇ ਪੂਰਾ ਹੀ ਨਹੀਂ ਕਰਦੀ, ਨਾ ਪੂਰਾ ਕਰਦੀ ਆ ਤੇ ਨਾ ਇਹਨਾਂ ਦੇ ਕੋਲ ਪਲੈਨਿੰਗ ਆ। ਸੜਕਾਂ ਬਣ ਕੇ ਹਟਦੀਆਂ ਐਨ ਬੜੀਆਂ ਵਧੀਆ ਲਿਸ਼ਕਮੀਆਂ ਸੜਕਾਂ ਬਣੀਆਂ ਹੁੰਦੀਆਂ, ਤੇ ਜਦੋਂ ਸੜਕ ਬਣਦੀ ਹੁੰਦੀ ਆ ਉਹ ਚੱਲਦਾ ਹੁੰਦਾ ਰੋਡ ਰੋਲਰ ਜਿਹਾ ਜਿਹਨੂੰ ਬੰਬਾ ਕਹਿੰਦੇ ਆਪਾਂ, ਉਹ ਚੱਲਦਾ ਹੁੰਦਾ ਤੇ ਪੰਜ ਸੱਤ ਜਣੇ ਕਈਆਂ ਲੈ ਕੇ ਗਿਣਤੀਆਂ ਜਿਹੀਆਂ ਲੈ ਕੇ ਬੈਠੇ ਹੁੰਦੇ ਆ, ਤੇ ਉਹਨਾਂ ਨੂੰ ਪੁੱਛੋ ਵੀ ਆਵੇ ਤੁਸੀਂ ਕਿਉਂ ਬੈਠੇ ਆ, ਕਹਿੰਦੇ ਇਹਨਾਂ ਨੂੰ ਸੜਕ ਬਣਾ ਲੈਂਦੇ ਹੋ, ਅਸੀਂ ਇਹ ਪੱਟ ਕੇ ਮੁੜ ਕੇ ਇਹਦੇ ਵਿੱਚ ਦੀ ਪਾਣੀ ਵਾਲੇ ਪੈਪ ਕੱਢਣੇ ਆ। ਆਹ ਤਾਂ ਸਾਡੀਆਂ ਪਲੈਨਗਾਂ ਆ। ਗੱਲ ਕੀ ਅਸੀਂ ਹਿੰਦੁਸਤਾਨ ਦੇ ਵਿੱਚ ਰਹਿੰਦੇ ਹੋਏ ਇਹ ਦੇਖਦੇ ਹਾਂ ਕਿਸੇ ਵੀ ਕੰਮ ਦੇ ਵਿੱਚ ਪਲੈਨਿੰਗ ਹੈ ਨਹੀਂ। ਜੇਕਰ ਪਲੈਨਿੰਗਾਂ ਹੋਣ ਤਾਂ ਸਾਨੂੰ ਵਾਰ ਵਾਰ ਇਹ ਪੱਟ ਪਟਾਈਆ ਨਾ ਕਰਨਾ ਪਵੇ, ਜਿਹੜਾ ਜਨਤਾ ਦਾ ਪੈਸਾ ਖਰਾਬ ਨਾ ਕਰਨਾ ਪਵੇ। ਖੈਰ ਗੱਲਾਂ ਤਾਂ ਇੱਦਾਂ ਹੀ ਬਾਤ ਆਪਾਂ ਹੋਰ ਕਰ ਸਕਦੇ ਹਾਂ, ਪਰ ਕੀ ਕਰੀਏ ਜਿਹੜੀ ਘੜੀ ਆ ਨਾ ਟਿਕ ਟਿਕ ਕਰਦੀ, ਇਹ ਕਹਿੰਦੀ ਹੁਣ ਚੁੱਪ ਕਰਕੇ ਟਿਕ ਕੇ ਬਹਿ ਜਾਓ, ਹੁਣ ਪ੍ਰੋਗਰਾਮ ਦਾ ਸਮਾਂ ਹੋ ਗਿਆ ਖਤਮ, ਤੇ ਆਪਾਂ ਇਜਾਜ਼ਤ ਲੈ ਲਈਏ। ਲਓ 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 ਜੀ, ਦਿਓ ਇਜਾਜ਼ਤ ਚਰਨਜੀਤ ਜੋਗੀ ਨੂੰ ਤੇ ਪ੍ਰਦੀਪ ਕੌਰ ਨੂੰ, ਤੇ ਇਸੇ ਤਰ੍ਹਾਂ ਹੀ ਆਪਾਂ ਮੁੜ ਹਾਜ਼ਰ ਹੋਵਾਂਗੇ ਲੈ ਕੇ ਪ੍ਰੋਗਰਾਮ ਖਰੀਆਂ ਖੋਟੀਆਂ। ਬਹੁਤ ਬਹੁਤ ਸ਼ੁਕਰੀਆ। ਫੋਰ ਮੋਰ ਅਪਡੇਟਸ ਡਾਊਨਲੋਡ 51 ਟੀਵੀ ਐਪ ਫ੍ਰੀ ਔਨ ਰੋਕੂ ਟਿਕਰੀ ਟੀਵੀ ਗੂਗਲ ਪਲੇ ਸਟੋਰ iOS। ਲਾਈਕ ਫੋਲੋ ਐਂਡ ਸ਼ੇਅਰ ਅਵਰ ਫੇਸਬੁੱਕ ਪੇਜ, ਯੂਟਿਊਬ ਚੈਨਲ ਵੀ ਸਬਸਕ੍ਰਾਈਬ ਕਰ ਸਕਦੇ ਹੋ।